अपने घरे निम्मो ते जवाई आ रहे ने, सेवा करने की तैयारी करो सारे जने। ओ जवाई आ रहा है ना, कोई प्रधानमंत्री थोड़ी आ रहा है। आ डब्बे च चार मुक गया। 15 रुपया मर पान भरिया बे, मर जाने सराहने दे छाड़ ते मन पक्का चार सुट के आ गया। इको दा नवा जोड़ा सीगा मेरा साथ हवा मां वरगा। आपां सारे ने इको ही गल रखनी आ वी आपां तां सराहने लई लई लई। ਸਤਿਕਾਲ ਸਾਲਿਆ, ਵੱਡਾ ਨਹੀਂ ਹੋਇਆ ਜੀ, ਵਿਆਹ ਵਾਲੇ ਵੇਡਾ ਹੀ। ਖਾਲਾ ਖਾਲਾ ਪ੍ਰਾਹੁਣਿਆ, ਓਏ ਉਹ ਤੇ ਗੱਲਾਂ ਹੀ ਬਣੀਆਂ ਨੇ ਕਿ ਭੈਣ ਘਰ ਭਾਈ ਕੁੱਤਾ ਤੇ ਸਹੁਰੇ ਘਰ ਜਵਾਈ ਕੁੱਤਾ। ਸੋਰੀ ਦੇ ਸਰਾਣੇ ਤੋਂ ਬਿਨਾਂ ਪਤਾ ਨਹੀਂ ਕਿੱਦਾਂ ਸੁਣਦੇ। ਨਿੰਮੋ ਹਾਂ, ਮੇਰੀ ਧੌਣ ਸਿੱਧੀ ਜਿਹੀ ਹੋਣ ਡਈ। ਹਾਏ ਵੇ ਲੋਕੋ, ਮੇਰੇ ਜਵਾਈ ਦੀ ਧੌਣ ਡਿੱਗੀ ਹੋ ਗਈ ਵੇ। ਮੈਂ ਪਿੰਡ ਚ ਕੀਮਤ ਗਾਉਂਗਾ। ਤੂੰ ਸਾਲਿਆ ਪੂਰਾ ਸਰੀਰ ਨਹੀਂ ਦਿਖਾ ਸਕਦਾ, ਜਿੱਥੇ ਲੋਕਾਂ ਦੀ ਧੁੰਨੀ ਸ਼ੁਰੂ ਹੁੰਦੀ ਹੈ ਪੂਰਾ ਖਤਮ ਹੋ ਜਾਂਦਾ। ਚਾਚਾ ਤੋਂ ਗੱਲ ਸੁਣੀ, ਬਾਬਾ ਮਿੱਠਾ ਕੰਨ ਚ ਕੀ ਦੱਸ ਕੇ ਗਿਆ ਸੀ? ਕੀ ਮਤਲਬ? ਪਤਾ ਨੀ, ਮੇਰੇ ਤੱਕ ਤੇ ਇਹੀ ਗੱਲ ਪਹੁੰਚੀ। ਕੀ ਕਹਿੰਦੇ ਮੰਮੀ ਜੀ, ਕਦੋਂ ਜਾਣਾ ਹੈ? ਢੌਣ ਹੀ ਡਿੰਗੀ ਹੋਈ ਹੈ, ਗੁੰਗੇ ਤਾਂ ਨੀ ਹੋਏ? ਆ ਤੇ ਸਿੱਧੀ ਹੋਏਗੀ ਤੇ ਜਾਵਾਂਗੇ। ਨਾ ਸਤਿ ਸ੍ਰੀ ਅਕਾਲ, ਨਾ ਦੁਆ, ਨਾ ਸਲਾਮ, ਜਦੋਂ ਜਾਈਦਾ ਆਏ ਨੂੰ ਤਾਂ ਨੂੰ ਚੱਕ ਕੇ ਬੈਠਾ ਰਹਿੰਦਾ, ਕਹਿੰਦਾ ਆਕੜ ਹੁੰਦੀ ਆ ਪ੍ਰਾਹੁਣੇ। ਦੇਖੋ ਮੈਂ ਤੇ ਇਹੋ ਜਿਹਾ ਕੁੱਤਾ ਵੀ ਨਾ ਰੱਖਾਂ। ਹਾਏ ਬਾਬਾ ਜੀ, ਤੂੰ ਜਵਾਈ ਰੱਖਿਆ। ਬਾਬਾ ਜੀ ਮੈਂ ਮੁੱਕਾ ਮਾਰੂ ਮੂੰਹ ਤੇ। ਆਪਦੀ ਲੜਾਈ ਆਪ ਲੜੋ, ਮੈਨੂੰ ਨਾ ਵਿੱਚ ਲਓ, ਮੈਂ ਇਸ ਘਰ ਦਾ ਜਵਾਈ ਆ। ਮੈਂ ਕਿਹੜਾ ਮਾਮਾ ਲੱਗਦਾ ਇਹਨਾਂ ਦਾ? ਜੇ ਮੇਰੀ ਧੌਣ ਸਿੱਧੀ ਨਾ ਹੋਈ ਤਾਂ ਮੈਂ ਨਿੰਮੋ ਨੂੰ ਇੱਥੇ ਛੱਡ ਜਾਣਾ। ਖੁਦ ਕਬਜ਼ਾ ਲੈਣ ਜਾਊਗਾ, ਕੱਢੋ ਗੱਡੀਆਂ ਤੇ ਚਲੋ। ਤੁਸੀਂ ਮੇਰੇ ਭਰਾ ਦੀ ਧੌਣ ਡਿੱਗੀ ਕਰਦੀ ਆ ਨਾ, ਵੇਖੋ ਸਾਈ ਬੰਦਾ ਕੀ ਹੈ, ਸਾਰਿਆਂ ਨੂੰ ਟੈਂ ਪਾਉਂਗਾ। ਸਾਲਿਆ ਮੇਰੇ ਵੀ ਧੌਣ ਡਿੱਗੀ ਕਰਦੀ ਆ, ਤਰਸੇਮ ਮੰਗਿਆ ਟੈਂ ਪੈ ਗਈ। ਛਿੱਟ ਛਿੱਟ ਨਹੀਂ, ਪੂਰਾ ਡੁੱਲ ਗਿਆ।